तो हेलो गाइस, वेलकम बैक टू अवर चैनल। तो गाइस, आज की वीडियो बहुत ज़्यादा खास होने वाली है, क्योंकि आज हम जलंधर की ऐसी प्लेस में है जहाँ पर मिलता है सबसे बड़ा परौंठा। 3 फीट का परौंठा मिलता है यहाँ पर। और चलो चलते हैं, करते हैं भाजी से बात। आज हम आए हैं सतनामिया परौंठा जंक्शन। आप सबको पता ही होगा क्योंकि इनका नाम इतना फेमस है जलंधर में परौंठों को लेकर। तो चलो चलते हैं, करते हैं भाजी से बात। सत श्रीकाल भाजी। भाजी, तुसी सब तो पहले अपना नाम दस दो। मेरा नाम है सिमरनजीत। भाजी, मैं ताडे परौंठियां दी बहुत ज्यादा तारीफ सुनी है जलंधर दे विच। इन्ना की खास आ जिहड़ा मैनू रिकमेंड आ रहे से कि तुसी उधर एक बार जरूर जाके आओ। खासियत जी जिहड़ी है ओह तां गुरु महाराज दिंदे ने। खासियत जिहड़ी है बंदे दे विच कोई खासियत नहीं हुंदी, बाकी जिहड़े लोग ने ओह प्यार करदे ने, साडीआं चीज़ां नूं पसंद करदे ने, साडे कोल आउंदे ने परौंठे खाण, सारा दा शुक्र है। बाकी ये साडे कोल स्पैशलिटी जिहड़ी साडी ओह हैगी पेपर परौंठे दी। अच्छा जी। ते पेपर परौंठा जिहड़ा ओह गुरु साहिब दी कृपा नाल साडे कोल आ, ओह असीं बणाउंदे आ। ओह काफ़ी अपने आप ही ये हुंदी कि की वधिया बणे। बाकी तुहाडे सामने है जी, आओ देखो। ते भाजी, अपनी शॉप किन्ने साल पुरानी है जलंधर च? ओह तां जलंधर दे विच सानू हो गया जी अपना 69 ईयर हो गए आ। 64 ईयर रहे हैं असीं नासल में, ते कोल हुंदी सी शॉप साडी, उत्थे रहे हैं 5 साल सानू इत्थे हो गए। ਤੇ ਭਾਜੀ, ਕਿਸੇ ਨੇ ਆਉਣਾ ਹੋਵੇ ਸਪੈਸ਼ਲ ਤੇ ਕਿੱਥੇ ਆਉਣਾ ਪਊਗਾ? ਐਡਰੈਸ ਸਾਡਾ ਐਡਰੈਸ ਹੈ ਸਤਨਾਮੀਆ ਪਰੌਂਠਾ ਜੰਕਸ਼ਨ, ਕਨਾਲ ਰੋਡ, ਨਿਊ ਵਿਜੇ ਨਗਰ, ਜਲੰਧਰ। ਤੇ ਭਾਜੀ, ਟਾਈਮਿੰਗ ਵੀ ਦੱਸ ਦਿਓ। ਟਾਈਮਿੰਗ ਸਾਡੀ ਹੈਗੀ ਜੀ ਸਵੇਰੇ 9:30 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ। ਥੈਂਕ ਯੂ ਭਾਜੀ। ਤੇ ਭਾਜੀ, ਆ ਹੁਣ ਪੇਪਰ ਪਰੌਂਠਾ ਬਣਦੇ ਪਏ ਨੇ। ਹਾਂਜੀ ਹਾਂਜੀ, ਆ ਦੇਖੋ ਜੀ, ਆ ਹੈਗੇ ਜੀ ਓਨੀਅਨ ਪੇਪਰ ਪਰੌਂਠਾ, ਓਨੀਅਨ ਪੇਪਰ ਪਰੌਂਠਾ, ਠੀਕ ਹੈ ਜੀ। ਹਾਂਜੀ, ਆ ਹੁਣ 2 ਪੋਰਸ਼ਨ ਆ ਨਾ, ਆ ਇੱਕ ਪਰੌਂਠਾ। ਅੱਛਾ ਭਾਜੀ, ਇੱਕ ਆ? ਹਾਂ, 2 ਪੋਰਸ਼ਨ ਦਾ ਇੱਕ ਪਰੌਂਠਾ। ਜੇ ਕਸਟਮਰ ਕਹਿੰਦਾ ਨਾ ਕਿ ਸਿੰਗਲ ਪੀਸ ਦੇ, ਸਿੰਗਲ ਪੀਸ ਦੇ ਦੇ, ਸਿੰਗਲ ਨਹੀਂ ਮਿਲਦਾ, ਦੋ ਨਹੀਂ ਮਿਲਦਾ। ਅੱਛਾ, ਤੇ ਭਾਜੀ ਇਹਦੇ ਨਾਲ ਤਾਂ ਵੱਡਿਆਂ ਵੱਡਿਆਂ ਦਾ ਪੇਟ ਫੁੱਲ ਹੋ ਜਾਂਦਾ ਹੋਊਗਾ, ਕਿਉਂਕਿ ਸਾਈਜ਼ ਇੰਨਾ ਵੱਡਾ ਆ ਇਸ ਪਰੌਂਠੇ ਦਾ। ਇਹ ਇੱਕ ਪਰੌਂਠਾ ਬਹੁਤ ਹੈ ਜੀ ਇੱਕ ਬੰਦੇ ਵਾਸਤੇ। ਅੱਛਾ, ਆ ਦੇਖੋ ਹੁਣ ਆ ਇਦਾਂ ਸਰਵ ਕਰੀਦਾ ਰੋਲ ਕਰਕੇ। ਆ ਇਦਾਂ ਸਰਵ ਕਰਨਾ ਜੀ, ਠੀਕ ਹੈ ਜੀ। ਭਾਜੀ, ਮੈਂ ਤਾਂ ਸੁਣਿਆ ਸੀ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਆ, ਤੁਹਾਡਾ ਤਾਂ ਤਵਾ ਵੀ ਬਹੁਤ ਵੱਡਾ ਹੈ ਐਲ ਸ਼ੇਪ 'ਚ। ਤੇ ਭਾਜੀ, ਮੈਨੂੰ ਲੱਗਦਾ ਜਲੰਧਰ 'ਚ ਸਭ ਤੋਂ ਵੱਡਾ ਤਵਾ ਵੀ ਤੁਹਾਡੇ ਕੋਲ ਹੀ ਆ। ਅੱਛਾ, ਸਭ ਤੋਂ ਵੱਡਾ ਤਵਾ। ਤੇ ਭਾਜੀ, ਹੋਰ ਕਿਹੜੇ ਕਿਹੜੇ ਪਰੌਂਠੇ ਮਿਲਦੇ ਨੇ? ਹੋਰ ਸਾਡੇ ਕੋਲ ਲੱਛੇ ਪਰੌਂਠੇ ਹੁੰਦੇ ਆ ਜੀ, ਨੋਰਮਲ ਪਰੌਂਠੇ ਵੀ ਹੁੰਦੇ ਆ ਜਿੱਦਾਂ ਘਰਾਂ 'ਚ ਬਣਦੇ ਆ, ਲੱਛੇ ਪਰੌਂਠੇ ਹੁੰਦੇ ਆ ਤਵੀ ਵਾਲੇ। ਜਿਹੜੀ ਆਈ ਹੁੰਦੀ ਸਾਡੇ ਕੋਲ ਹੈਗੀ ਲੱਛੇ ਪਰੌਂਠੇ, ਤਵੀ ਵਾਲੀ ਕਿਸੇ ਕੋਲ ਨਹੀਂ ਹੈਗੀ। ਅੱਛਾ ਹਾਂਜੀ, ਲੱਛੇ ਪਰੌਂਠੇ ਦੀ ਕੰਮ ਕੋਈ ਨਹੀਂ ਕਰਦਾ ਸਿਵਾਏ ਸਾਡੇ। ਅਤੇ ਭਾਅ ਜੀ, ਜਿਹੜਾ 3 ਫੁੱਟ ਦਾ ਪਰੌਂਠਾ ਮਿਲਦਾ ਹੈ ਜਲੰਧਰ 'ਚ, ਉਹ ਤੁਹਾਡੇ ਕੋਲ ਹੀ ਮਿਲਦਾ ਆ? ਹਾਂਜੀ ਹਾਂਜੀ, ਸਾਡੀ ਆਈਟਮ। ਤੇ ਭਾਅ ਜੀ, ਮੈਨੂੰ ਲੱਗਦਾ ਜਲੰਧਰ 'ਚ ਸਭ ਤੋਂ ਪਹਿਲੇ ਤੁਸੀਂ ਉਹਨੂੰ ਇਨਵੈਂਟ ਕੀਤਾ ਸੀ ਜਲੰਧਰ 'ਚ। ਵਾਹਿਗੁਰੂ, 3 ਫੁੱਟ ਦਾ ਪਰੌਂਠਾ ਹੈ ਹੀ ਸਾਡੇ ਕੋਲ, ਪੂਰੇ ਹਿੰਦੁਸਤਾਨ 'ਚ ਕਿਸੇ ਕੋਲ ਨਹੀਂ ਹੈ। ਅੱਛਾ ਜੀ, 3 ਫੁੱਟ ਦਾ ਪਰੌਂਠਾ ਕੋਈ ਨਹੀਂ ਬਣਾਉਂਦਾ, ਬਣਾਉਂਦੇ ਨੇ 2 ਫੁੱਟ ਦਾ ਹੋ ਜਾਏਗਾ, 1.5 ਫੁੱਟ ਦਾ ਹੋ ਜਾਏਗਾ, 1.5 ਫੁੱਟ ਦਾ, ਵੱਧ ਤੋਂ ਵੱਧ 2.5 ਫੁੱਟ ਦਾ ਬਣਾ ਦਿੰਦੇ। 3 ਫੁੱਟ ਦਾ ਅਤੇ 3 ਫੁੱਟ ਪਲਾਸਟਿਕ ਕੋਈ ਨਹੀਂ ਬਣਾ ਰਿਹਾ ਫਿਰ ਸਾਡੇ ਕੋਲ। ਅੱਛਾ ਭਾਅ ਜੀ, ਸਾਡੇ ਲਈ ਵੀ ਲਗਵਾ ਦਿਓ ਫਿਰ ਇੱਕ ਪੇਪਰ ਪਰੌਂਠਾ। ਅਤੇ ਗਾਈਸ, ਆ ਹੈ ਇੱਧਰ ਦੀ ਆਲੂ ਦੀ ਸਟਫਿੰਗ, ਜਿਹਦੇ ਵਿੱਚ ਹੈਗਾ ਧਨੀਆ, ਪਿਆਜ਼, ਕਾਫੀ ਕੁਛ ਆ, ਨਮਕ ਮਿਰਚ, ਮਸਾਲੇ। ਅਤੇ ਆਹ ਆ ਗਏ ਇਹਦੇ ਪੇੜੇ। ਅਤੇ ਭਾਅ ਜੀ, ਇਹਦੇ ਲਈ 2 ਪੇੜੇ ਲੈਣੇ ਹੁੰਦੇ ਆ ਨਾ? ਅਤੇ ਗਾਈਸ, ਹੁਣ ਤੁਸੀਂ ਪੇਪਰ ਪਰਾਂਠੇ ਦਾ ਸਾਈਜ਼ ਚੈੱਕ ਕਰਿਓ ਇੱਕ ਵਾਰ, ਇੰਨਾ ਵੱਡਾ ਸਾਈਜ਼ ਹੋ ਜੂਗਾ ਇਹਦਾ। ਇਹ ਆ ਗਿਆ ਬਟਰ, ਹੁਣ ਆ ਗਈ ਵਿੱਚ ਭਰ ਭਰ ਕੇ ਸਟਫਿੰਗ। ਭਾਜੀ, ਤੁਸੀਂ ਇੰਨੀ ਸਟਕ ਲਵੇ ਇਹਦਾ, ਬਾਈਟ ਦੇ ਹਰ ਬਾਈਟ ਦੇ ਵਿੱਚ ਆਪਣਾ ਆਪਣਾ ਸਵਾਦ ਆਊਗਾ, ਮਤਲਬ ਕੋਈ ਵੀ ਕੋਨਾ ਇਹਦਾ ਖਾਲੀ ਨਹੀਂ ਹੋਊਗਾ ਪਰਾਂਠੇ ਦਾ। ਆ ਤਾਂ ਭਾਜੀ, ਤੁਸੀਂ ਬੁਰਜ ਖਲੀਫਾ ਪਰਾਂਠਾ ਬਣਾਤਾ। ਆ ਬੁਰਜ ਖਲੀਫਾ ਆ ਭਾਜੀ,
गाइस आ गया परांठा भाजी, आ ता मेनू बुर्ज खलीफा लग रहा है इना वड्डा। ये साडा पेपर बोर्ड नॉर्मल है जी। अच्छा ये साडा नॉर्मल पेपर बोर्ड है। हजे भाजी आ भी नॉर्मल है। बुर्ज खलीफा कह रहे हो ते तो फोटो आंदा जी। अच्छा ओ ता भाजी एक बंदा खा ही नहीं सकदा होना। फैमिली ग्राउंड है जी। अच्छा मतलब तीन चार बंदे आणगे ओना लिए ओ वधिया रहूगा। घटाघट चार बंदे आ। अच्छा परिवार समेत आओ, इको ही ग्राउंड ऑर्डर करो, आनंद माणो। देसी देसी जा हां रुपया देसी जोड़ा है जी। ਭਾਜੀ ਆਪਣੇ ਕੋਲ ਜਿੰਨੇ ਵੀ ਪਰਾਂਠੇ ਬਣਦੇ ਆ ਸਾਰੇ ਦੇਸੀ ਘਿਓ ਜੀ ਬਣਦੇ ਆ? ਨਹੀਂ ਨਹੀਂ ਆਪਸ਼ਨ ਹੁੰਦੀ ਹੈ। ਅੱਛਾ ਬਣਾਈ ਦੇ ਦੇਸੀ ਵੀ ਬਣਦੀ ਹੈ, ਕਸਟਮਰ ਦੀ ਚੋਇਸ। ਤੇ ਗਾਈਸ ਇਹਨੂੰ ਪਲਟਣਾ ਵੀ ਬੜਾ ਔਖਾ ਕੰਮ ਆ। ਆ ਦੇਖੋ ਆ ਭਰ ਭਰ ਕੇ ਉੱਤੇ ਆ ਗਿਆ ਫਿਰ ਤੋਂ ਦੇਸੀ ਘਿਓ। ਤੇ ਪਰਾਂਠਾ ਗਾਈਸ ਬਣ ਕੇ ਤਿਆਰ ਹੋ ਚੁੱਕਿਆ ਆ ਤੇ ਹੁਣ ਸਟਫਿੰਗ ਚੈੱਕ ਕਰੋ ਇਹਦੇ 'ਚ, ਇੰਨੀ ਭਰ ਭਰ ਕੇ ਸਟਫਿੰਗ ਆ ਆਲੂ ਪਿਆਜ਼ ਦੀ। ਇੱਕ ਆਲੂ ਪਿਆਜ਼ ਨੋਰਮਲ ਪਰੌਂਠਾ ਬਣਾਓ ਜੀ ਰਿਫਾਈਨਡ ਵਿੱਚ। ਇੰਨੀ ਜ਼ਿਆਦਾ ਸਟਫਿੰਗ ਆ ਇਹਦੇ 'ਚ ਤੇ ਹੁਣ ਇਹਨੂੰ ਰੋਲ ਕਰ ਦੇਣਗੇ। ਇਹਨੂੰ ਰੋਲ ਕਰਕੇ ਪੂਰਾ ਡੋਸੇ ਵਾਂਗੂ ਬਣ ਜੂਗਾ ਇਹ, ਪਰ ਹੈਗਾ ਪਰਾਂਠਾ ਆ ਇਹ। एक बार तुसी कलर चेक करो परांठे का कितना वधिया लग रहा है। ते तैयार है भाजी अपना परांठा बन के लगा दो भाजी एक प्लेट। ते गाइस देसी घ्यो च परांठे का प्राइस है 75, ते सब्जी और दही एक्स्ट्रा होंदा है। ने सब्जी और परांठा देसी घ्यो च बनवाना है, सब्जी भी ओदा की प्राइस आ? ये देखो जी हम तुसी आज ताड़ी जी प्लेट लगी हुई है जी, ये इस वे हैगी 115 रुपए। 115 रुपए की आलू पेपर परौंठा देसी घ्यो दही चने 115 रुपए प्लेट है। ये देखो ताले सामने ही है, ठीक है जी। ते भाजी आप भी परांठा दो बंदे ही खा सकते हैं, इतना बड़ा लग रहा। नहीं नहीं खा लेंगे जी, एक बंदा खा लेना मजे ना। खा लूंगा भाजी। हां जी। ते गाइस अपना परांठा आ चुका है, जिहदी प्रैपरेशन देसी घ्यो दे विच होई आ। साइज चेक करो, एक साइज हजे एक परौंठा है। करते हूँ इन टेस्ट। तो सब तो पहले मैं तुम्हें इसकी स्टफिंग दसदा हाँ, बिच आलू की स्टफिंग आ, प्याज आ, कोने कोने धागे की स्टफिंग फुल आ। तो आप टेस्ट करेंगे चने की सब्जी नाल, नाल लवेंगे चटनी। ਜਿਹੜਾ ਪਰੌਂਠੇ ਦਾ ਟੇਸਟ ਆ ਇਹ ਪ੍ਰੈਪਰੇਸ਼ਨ ਇਹਦੀ ਦੇਸੀ ਘੀ ਦੇ ਵਿੱਚ ਹੋਈ ਆ, ਅਤੇ ਜਿਹੜੀ ਇਹਦੀ ਵਾਈਟ ਆ ਉਹ ਮੂੰਹ ਦੇ ਅੰਦਰ ਜਾਂਦੇ ਹੀ ਘੁਲ ਜਾਂਦੀ ਆ। ਤੁਸੀਂ ਇੱਕ ਵਾਰ ਜ਼ਰੂਰ ਆ ਕੇ ਟੇਸਟ ਕਰਕੇ ਜਾਇਓ, ਬਹੁਤ ਘੈਂਟ ਆ। ਐਡਰੈਸ ਔਰ ਟਾਈਮਿੰਗ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗੀ। ਮਿਲਦੇ ਹੁਣ ਤੁਹਾਨੂੰ ਨਿਊ ਵੀਡੀਓ ਦੇ ਨਾਲ।